नमस्कार दोस्तों, मेरा नाम है हर्षज और आप देख रहे हैं एडवाइजर हर्ष चैनल। आज की वीडियो में आपको बताने वाला हूँ कि लोडा कमेटी के हाथ में जो मीटिंग हुई थी महेंद्रपाल सिंह जी की, उसी की मीटिंग के बारे में पूरी इन्फॉर्मेशन इस वीडियो में आपको दी है। महेंद्रपाल सिंह जी ने एक एक बातें पूरी वीडियो में बताई है, तो मुझे आशा है कि आपको ये वीडियो बहुत अच्छी लगेगी। तो आप इस वीडियो को कंटिन्यू देखिए और महेंद्रपाल सिंह जी की पूरी बातें ध्यान में रखिए। मैं महेंद्रपाल सिंह, साथियों मैं आज तुम्हें दसना चाहना पर्ल वाले विषय से, क्योंकि मैं आज सुबह ही बंबई च जस्टिस लोडा की जी कमेटी आ जिन्हें पैसे देने आ लोगों के, उस कमेटी ना मीटिंग करके पहुंचे हैं। उत्थे जो जो गल्लां हुई ने उहदे लई मैं तुहाडे नाल विचार सांझे कर रहा हूं। सब तो पहले तो मैं तुहानूं दसना चाहुंदा साथियों कि आपां कागज किहड़े अपलाई करने हैं, ते बाकी आपां नूं कोई इन्नी काली करन दी जां एक दूजे ते अगे टप के होड़ च लगन दी लोड़ नहीं। घबरावो ना, ये जिहड़े कागज आ ये लंबा समा ले जाणगे। फिलहाल तो यह कुछ भी नहीं, कूनी भी नहीं कत्ती हजे इन्होंने, हजे इन्हों को कोई पैसा नहीं हैगा ना, हजे इन्हों इतना पता नहीं पैसा कदों आना है, तो हजे ना कोई प्रॉपर्टी कोई खरीदन नूं तैयार है, ना कोई इन्होंने वेचण का कोई प्लान बनाया। पर फिर भी जे रिकॉर्ड मंग रहे आ वह इन्हों का की फंडा यही जानते हैं, पर आप रिकॉर्ड देना देना रिकॉर्ड मीन जी आप दावेदारी ठोकनी है कि असी इन्ने पैसे तो लेने हाँ। सब तो पहला तो मैं एक गल कहूं, जिन्हों को पॉलिसियां पईयां ने खास करके एफडीआं ने वह जल्दी अपलाई कर सकते हो, तुसीं कोई गल नहीं 30 तो 30 तक कर दो एफडी वालियां, क्योंकि उहदे विच जिहड़े लोड़ी दे डाकूमेंट्स ने वह तुसीं तुहाडे कोल हैगे आ, मीनज एक एफडी की पॉलिसी ही लगती है, बाकी अपने डाकूमेंट ने कोई एडा इशू नहीं। दूजों बाद आ गई आरडी, आरडी दीआं जिहड़ियां पॉलिसियां अपने कोल घरे पईयां ने उहदे नाल सारिया रसीदा चाहिए ने जिहड़ियां तुसीं किश्तां भरियां ने, जे तुहाडे कोल सारिया रसीदा हैगियां ने प्लीज तां अपलाई करो, जे तुहाडे कोल घट ने अपलाई ना करो, क्योंकि उह तां चाहुंदी इह ने कि असीं लोकां नूं घट पैसे देईए, क्योंकि आपां जिहड़ी आपां आपणी मंग ते अड़े हुए आ जां आपां आपणी मंग उहनां कोल रखी आ, उह इह आ कि जिवें PACL क्लेम करवाउंदी सी उवें असीं क्लेम करना है। PACL दी दे विच जिहड़ी साडी लास्ट रसीद आ उही सानूं दसदी सी वी इह कहिंदी रसीद है, तो यही जस्टिस लोडा भी प्रवान होनी चाहिए है, तो उन्होंने इस गल मनिया कि तुम जो सुझाव दे रहे हो यू असं अपनी कमेटी च बचारे। नाल ही मैं तुम्हें तो दसना चाहना जिन्हों के कागज दफ्तर के जमा ने उन्होंने कागज हजे अपलाई नहीं होंगे, वो बारे आप भी दबाव बना रहे हैं, उन्होंने ध्यान च भी लियाता, तो आप उन्होंने इस इशू से संघर्ष अगे होर लड़ांगे। उस तो बाद जिन्हों ने पॉलिसिया खरीदिया बेचिया नाम ट्रांसफर हुई पॉलिसिया वो कागज हजे अपलाई नहीं हो रहे। उस तो बाद जिहड़े डैथ क्लेम ने जिन्हों की डैथ होगी नॉमिनी की भी डैथ होगी, अजे उहदा कोई उन्होंने प्लान नहीं बनाया, काली ना करो कोई अजे पैसे देन नहीं लगे हो एक दूजे तो अगे भज के जां कैफियां ते जाके आपां वध तो वध पैसे दे के जिहड़ी आपां करवाउने आ गल काली ना करो प्लीज। जथेबंदी तुहाडे साढ़े 4 साल तो लड़ती है, उन्ना चिर लड़ती रहूगी जिन्ना चिर तुहाडी एक एक पाई वापस नहीं हुंदी। ਉਤਵਾ ਹੋਰ ਬਹੁਤ ਪ੍ਰੋਬਲਮਸ ਨੇ ਜਿਹੜੇ ਕਾਗਜ਼ਾਂ 'ਚ ਅਪਲਾਈ ਨਹੀਂ ਹੋ ਰਹੀਆਂ, ਜਿਵੇਂ ਕਈ ਸ਼ੋਅ ਉੱਤੇ ਮੈਚ ਨਹੀਂ ਕਰ ਰਹੇ, ਆਪਾਂ ਅਪਲਾਈ ਕਰਦੇ ਹਾਂ ਉੱਥੇ ਮੈਚ ਨਹੀਂ ਹੋ ਰਿਹਾ, ਅਤੇ ਉਹ ਕਹਿੰਦੇ ਸਾਡੇ ਡਾਟੇ 'ਚ ਨਹੀਂ ਆ ਜੋ ਉਹਨਾਂ ਨੇ PACL ਤੋਂ ਉਠਾਇਆ। ਪਰ ਮੈਂ ਫਿਰ ਵੀ ਕਹੂੰਗਾ ਆਪਾਂ ਕਲੇਮ ਕਰ ਸਕਦੇ ਹਾਂ, ਉਹਦਾ ਇੱਕ ਤਰੀਕਾ ਇਹ ਹੈ ਇਸ ਵਾਰ ਇਹ ਔਨਲਾਈਨ ਜਿੰਨੇ ਕਾਗਜ਼ ਜਾਂਦੇ ਆ ਜਾਣ ਦਿਓ, ਉਸ ਤੋਂ ਬਾਅਦ ਔਫਲਾਈਨ ਦੀ ਆਪਾਂ ਮੰਗ ਉੱਦਾਂ ਕੋਲ ਰੱਖ ਕੇ ਆਏ ਹਾਂ, ਕਿ ਉਹਨਾਂ ਵੱਲੋਂ ਵੀ ਵਿਸ਼ਵਾਸ ਆ ਕਿ ਆਉਣ ਵਾਲੇ ਸਮੇਂ 'ਚ ਅਸੀਂ ਔਫਲਾਈਨ ਵੀ ਤੁਹਾਨੂੰ ਲਵਾਂਗੇ, ਕਿਉਂਕਿ ਹਲੇ ਜ਼ਿਆਦਾ ਕਾਗਜ਼ ਨੇ ਜ਼ਿਆਦਾ ਪੋਲਿਸੀ ਹੋਲਡਰਸ ਨੇ, ਜੇ ਔਫਲਾਈਨ ਉਹ ਲੈਣ ਲੱਗ ਜਾਣਗੇ ਤਾਂ ਉਹ ਕਹਿੰਦੇ ਸਾਨੂੰ ਪ੍ਰੋਬਲਮ ਆਜੂ, ਕਿੱਥੇ ਲਵਾਂਗੇ ਇੰਨੇ ਕਾਗਜ਼, ਅਤੇ ਜਿਨ੍ਹਾਂ ਦੀ ਪ੍ਰੋਬਲਮ ਆਊਗੀ ਉਹਨਾਂ ਨੂੰ ਔਫਲਾਈਨ ਬਾਅਦ ਸਹੂਲਤ ਦਿੱਤੀ ਜਾਊਗੀ। ਹੁਣ ਰਹੀ ਦੂਸਰੀ ਗੱਲ ਕਿ ਕੀ ਇੱਥੇ ਆਪਣਾ ਕੰਮ ਖਤਮ ਹੋ ਗਿਆ, ਇੱਕ ਬਹੁਤ ਵੱਡਾ ਸਵਾਲ ਆ। ਹਜੇ ਕਾਗਜ਼ ਹੀ ਮੰਗ ਰਹੇ ਆ, ਪੈਸੇ ਦੇਣ ਦੀ ਕੋਈ ਉਹਨਾਂ ਨੇ ਡੇਟ ਨਹੀਂ ਦਿੱਤੀ, ਕੋਈ ਕਲੀਅਰ ਨਹੀਂ ਕਰਿਆ ਕਿ ਉਹਨਾਂ ਕੋਲ ਕਿੰਨਾ ਪੈਸਾ ਜਾਂ ਕਦੋਂ ਆ ਜਾਊਗਾ। ਇੱਥੇ ਜੇ ਕਲੀਅਰ ਹੁੰਦਾ ਕਿ ਇਹ ਜਿਹੜਾ ਇਲੈਕਸ਼ਨ ਦਾ ਟਾਈਮ ਚੱਲ ਰਿਹਾ ਇਹ ਉਹਨਾਂ ਨੇ ਟਪਾਉਣਾ ਵਾ, ਉਹ ਨਿਗਾਉਣਾ ਵਾ, ਪਰ ਮੈਂ ਕਹਿੰਦਾ ਸਾਥੀਓ ਮੇਰੀ ਤੁਹਾਨੂੰ ਰਿਕੁਐਸਟ ਆ ਇਹ ਸਮਾਂ ਆਪਾਂ ਅਜਾਈ ਨਹੀਂ ਜਾਣ ਦੇਣਾ, ਜੇ ਅੱਜ ਇਲੈਕਸ਼ਨ ਲੰਘ ਗਈ ਤਾਂ 5 ਸਾਲ ਬਾਅਦ ਆਉਣੇ ਆ, ਅਤੇ ਅੱਜ ਆਪਾਂ ਆਪਦਾ ਵਜੂਦ ਦੱਸ ਸਕਦੇ ਹਾਂ, ਕਿਉਂਕਿ 4.5 ਸਾਲ 'ਚ ਉਹ ਕਿਹੜੀ ਪਾਰਟੀ ਆ, ਉਹ ਕਿਹੜਾ ਨੇਤਾ ਜਿਹਦੇ ਤੱਕ ਆਪਾਂ ਪਹੁੰਚ ਨਹੀਂ ਕੀਤੀ। ਲੋਕਤੰਤਰ ਦੇ ਵਿੱਚ ਵੋਟ ਬਹੁਤ ਵੱਡੀ ਪਾਵਰ ਰੱਖਦਾ, ਤੁਹਾਡੇ ਸੰਘਰਸ਼ੀ ਸਾਥੀਆਂ ਨੇ ਪਾਰਟੀ ਦਾ ਗਠਨ ਕੀਤਾ, ਉਹ ਪਾਰਟੀ ਦਾ ਗਠਨ ਕੋਈ ਰਾਜਨੀਤੀ ਕਰਨਾ ਜਾਂ ਕੁਰਸੀਆਂ ਹਾਸਲ ਕਰਨਾ ਨਹੀਂ ਭਰਾਵੋ, ਇਸ ਤਰੀਕੇ ਨਾਲ ਉਹਨਾਂ 'ਤੇ ਦਬਾਅ ਬਣਾਇਆ ਜਾ ਸਕਦਾ, ਕਿਉਂਕਿ ਅਸੀਂ ਬਹੁਤ ਵੱਡੀ ਗਿਣਤੀ ਦੇ ਵਿੱਚ ਹਾਂ।
ਸਾਡੀ ਜਿਹੜੀ ਪੀੜਤਾਂ ਦੀ ਸੰਖਿਆ ਬਹੁਤ ਵੱਡੀ ਹੈ ਪਰਲ ਵਾਲੇ ਦੀ। ਨਾਲ ਤਾਂ ਹੁਣ ਆਪਾਂ ਹੋਰ ਸਾਥੀਆਂ ਨੂੰ ਵੀ ਲੈ ਲਿਆ, ਰੋਜ਼ ਵੈਲੀ, ਸਾਰਦਾ, ਨੈਸਰ ਗ੍ਰੀਨ, ਸਿੰਗਲੈਂਡ, ਪੂਰਵਾਂਚਲ, ਪਤਾ ਨਹੀਂ ਕਿੰਨੀਆਂ ਕੰਪਨੀਆਂ ਤੇ ਸੁਸਾਇਟੀਆਂ ਗੌਰਮੈਂਟ ਤੋਂ ਮਾਨਤਾ ਪ੍ਰਾਪਤ ਨੇ ਜਿਨ੍ਹਾਂ ਨੇ ਲੋਕਾਂ ਦਾ ਪੈਸਾ ਏਦਾਂ ਹੜੱਪ ਰੱਖਿਆ। ਹੜੱਪਿਆ ਵੀ ਸਰਕਾਰਾਂ ਦੀ, ਪੋਲੀਟੀਕਲ ਲੋਕਾਂ ਦੀ ਸਹਿਤੇ ਆ। ਪਰ ਜੇ ਅੱਜ ਆਪਾਂ ਆਪਣੀ ਵੋਟ ਦੀ ਗਿਣਤੀ ਰਾਹੀਂ, ਵੋਟ ਦੀ ਸ਼ਕਤੀ ਰਾਹੀਂ ਇੱਕ ਚੋਟ ਕਰ ਗਏ, ਮੈਂ ਤੁਹਾਨੂੰ ਗਰੰਟੀ ਦਿੰਦਾ ਕਿ ਆਪਾਂ ਪਾਈ ਪਾਈ ਇਹਨਾਂ ਕੰਪਨੀਆਂ ਦੀਆਂ ਮੈਨੇਜਮੈਂਟਾਂ ਤੇ ਉਲੁੱਟੀਆਂ ਹੋਈਆਂ ਸਰਕਾਰਾਂ ਤੋਂ ਵਾਪਸ ਕਰਵਾ ਲਾਂਗੇ। ਸਾਥੀਓ, ਪੰਜਾਬ ਦੇ ਵਿੱਚ ਆਪਾਂ 6 ਸੀਟਾਂ ਤੇ ਸ੍ਰੀ ਅਨੰਦਪੁਰ ਸਾਹਿਬ, ਫਤਿਹਗੜ੍ਹ ਸਾਹਿਬ, ਸੰਗਰੂਰ, ਬਠਿੰਡਾ, ਫਰੀਦਕੋਟ ਤੇ ਫਿਰੋਜ਼ਪੁਰ ਤੋਂ ਆਪਾਂ ਪਰਲ ਪੀੜਤ ਤੇ ਹੋਰ ਕੰਪਨੀਆਂ ਦੇ ਲੁੱਟੇ ਪੁੱਟੇ ਲੋਕ ਇਲੈਕਸ਼ਨ ਲੜ ਰਹੇ ਹਾਂ। ਚੋਣ ਨਿਸ਼ਾਨ ਹੈ ਆਪਣਾ ਟੈਲੀਫੋਨ, ਪਾਰਟੀ ਦਾ ਨਾਮ ਭਾਰਤੀ ਲੋਕ ਸੇਵਾ ਦਲ। ਮੈਂ ਤੁਹਾਨੂੰ ਬੇਨਤੀ ਕਰਦਾ, ਇਸ ਵਾਰੀ ਅਕਾਲੀ, ਬੀਜੇਪੀ, ਕਾਂਗਰਸ ਜਾਂ ਹੋਰ ਪਾਰਟੀਆਂ ਦੇ ਫੱਟੇ ਲਾ ਕੇ ਆਪਾਂ ਆਪ ਆਪਣੇ ਪਰਿਵਾਰ ਦੀ ਤੇ ਰਿਸ਼ਤੇਦਾਰਾਂ, ਆਂਢੀਆਂ ਗੁਆਂਢੀਆਂ ਦੀ ਇੱਕ ਇੱਕ ਵੋਟ ਟੈਲੀਫੋਨ ਦੇ ਚੋਣ ਨਿਸ਼ਾਨ ਤੇ ਪਾ ਕੇ ਆਪਦੀ ਗਿਣਤੀ ਦਰਸਾਉਣੀ ਆ ਵੀ ਅਸੀਂ ਇੰਨੇ ਲੋਕ ਹਾਂ। ਵਾਅਦਾ ਮੈਂ ਕਰਦਾ ਤੁਹਾਡੇ ਨਾਲ, 4.5 ਸਾਲ ਤੋਂ ਲੜ ਰਹੇ ਹਾਂ, ਅੱਗੇ ਵੀ ਲੜਦਾ ਰਹੂੰਗਾ, ਪਰ ਤੁਹਾਡੇ ਵੱਲੋਂ ਇਹ ਫਤਵਾ ਚਾਹੁੰਦਾ ਕਿ ਜਿੰਨੀ ਅਸੀਂ ਪੀੜਤਾਂ ਵੱਧ ਤੋਂ ਵੱਧ ਆਪਾਂ ਇਕੱਠੇ ਹੋ ਕੇ ਇੱਕ ਥਾਂ 'ਤੇ, ਇੱਕ ਪਲੇਟਫਾਰਮ 'ਤੇ ਆਪਦੀ ਗਿਣਤੀ ਲਿਖਾ ਦਈਏ। ਇਹ ਤੋਂ ਵੱਡਾ ਕੋਈ ਹੋਰ ਰਸਤਾ ਨਹੀਂ, ਇਹਦਾ ਇਲਾਵਾ ਕੋਈ ਹੋਰ ਰਸਤਾ ਬਚਿਆ ਵੀ ਹੈ ਨਹੀਂ, ਕਿਉਂਕਿ ਆਪਾਂ ਰੇਲਾਂ ਵੀ ਰੋਕ ਲਈਆਂ, ਰੋਡ ਵੀ ਜਾਮ ਕਰ ਲਏ, ਪਾਰਲੀਮੈਂਟ ਵੀ ਘੇਰ ਲਈ, ਸੁਪਰੀਮ ਕੋਰਟ ਦੇ ਵਿੱਚ ਫੈਸਲਾ ਵੀ ਆਪਣੇ ਹੱਕ 'ਚ ਆ ਗਿਆ, ਦੇਸ਼ ਦੇ ਫਾਈਨਾਂਸ ਮਿਨਿਸਟਰ ਅਰੁਣ ਜੇਤਲੀ ਨਾਲ 2 ਬੈਠਕਾਂ ਕਰਨੀਆਂ, ਕੈਪਟਨ ਅਮਰਿੰਦਰ ਨਾਲ ਹੋ ਗਈ, ਆਪਣੇ ਕੇਜਰੀਵਾਲ ਸਾਹਿਬ ਨਾਲ, ਹਰ ਪੋਲੀਟੀਕਲ, ਹਰ ਸੰਸਦ ਤੱਕ ਆਪਾਂ ਪਹੁੰਚ ਕੀਤੀ, ਪਰ ਕੋਈ ਕੋਈ ਬਾਹ ਨਹੀਂ ਫੜੀ ਕਿਸੇ ਨੇ। ਪਰ ਮੈਂ ਇੱਕ ਗੱਲ ਕਹੂੰਗਾ, ਅੱਜ ਆਪਾਂ ਇਸ ਪਾਵਰ 'ਚ ਆ ਜਾਂਦੇ ਹਾਂ, ਮੈਂ ਤੁਹਾਡੇ ਨਾਲ ਵਾਅਦਾ ਕਰਨਾ ਇਸ ਲੜਾਈ ਨੂੰ ਉੱਥੇ ਲੈ ਜਾਂਗੇ ਜਿੱਥੇ ਇਹਨਾਂ ਪੋਲੀਟੀਕਲ ਜਾਂ ਗੰਦੀਆਂ ਸਰਕਾਰਾਂ ਨੇ ਸੋਚਿਆ ਨਹੀਂ, ਅਤੇ ਇਹਨਾਂ ਦੀ ਮੂੰਹ 'ਤੇ ਚਪੇੜ ਮਾਰਾਂਗੇ। ਤੁਹਾਡੇ